सिस्टम ते बैठे नहीं एक्सेल की थोग। मैं कह नहीं आंदा एक्सेल। बहुत बहुत तरह की ट्राई किया, हर जगह सिस्टम नॉलेज चाहिए सी, पर मैं हैगी नहीं सी। फिर मेरा कहना भी तू ऐसा कर, वापिस चला जा पंजाब ते एक्सेल सीख के फिर आ जा। मैं कह चलो भी ठीक है, मैं चला जाना। मैं भी उतो निकलिया, वापस पंजाब आ गया मई च। मैं वापस आ गया ते मैं भी एक्सेल वास्ते कंप्यूटर सेंटर ते लग्या। मैं एक्सेल सीखा, उन्दे फॉर्मूले सीखे, सब कुछ सीखा ते वापस जाने की तैयारी कर ली। मैं वापस चली हूँ दिल्ली, थोड़ा बहुत नॉलेज आ गई इन्नी बहुत है। वो दिल्ली जाना सी का ते वड्डे भाई का एक्सीडेंट हो गया, वड्डे भाई का गोडा फ्रैक्चर हो गया, एक तरह टुट गया। तो हूँ वो दिल्ली का मैं दसो की जाना सी, ते वीरे का परेड करा के असी वीरे नूं पंजाब ले आए। हम वीरा पंजाब आया तो मैं कोई जानता नहीं सी दिल्ली च, तो मैं कला की करता उत्थे। इस करके मेरा सारा कुछ प्लैन चौपट या पोपट कुछ भी ला लो हो गया। तो उस तो बाद मैं घूमन गया सी अक्तूबर च मैं गया सी 2017 च। उदो वीरा ठीक सी ना, उदो मैं घूमन गया सी अक्तूबर च। ते उत्थे मैं हफ्ता को रहा, हफ्ता को ला के फिर मैं वापस आ गया। उदो मैं मेडिकल से भी काम करता हुंदा सी पंजाब ही। उस तो बाद पूरा साल खत्म हो गया 2017। 2018 शुरू हो गया ते पहले महीने ही पहले तरीक च मैं दिल्ली पहुंच गया। अगे दसदा की होया दिल्ली पहुंचने तो बाद। हाँ, दिल्ली पहुंचने तो बाद मैं पहला तो घूमया, लाल किले भी गया सी, मैं जामा मस्जिद भी गया सी, पर ज़्यादा किसी पास नहीं गया, एक दो जगह ही गया सीगा। ते उस तो बाद मेरी जॉब लग गई, मैं जॉब में बिजी हो गया। बिग बाजार से मेरी जॉब लगी स्टार्टिंग। ते आ फोटो वेखो तुसी, आ बिग बाजार की है जिथे मैं नौकरी करता सी स्टार्टिंग तो। ते उस तो बाद करते करते फिर मैं US पोलो चला गया। साडा रूटीन हुंदा सीगा, सवेरे उठो या तो आटा गुन्ना होया पिया हुंदा सीगा ते आटा रोटी बना लेंदे सी, नहीं तो चाह पी के गुजारा करना पैंदा सीगा। ते या फिर इदा हुंदा सी सब्जी नहीं पई हुंदी सी, आटा पिया हुंदा सीगा, फिर रोटियां मैं वेलदा सीगा, वीरे दे बना के रख देंदा सी, आपदे भी रख देंदा सी। या तो वीरे दी नाइट शिफ्ट हुंदी सी या मोर्निंग हुंदी सी, ते मेरी मोर्निंग ही हुंदी सी क्योंकि मैं गुड़गांव जांदा सी। ते कदे कदे इवनिंग लग जांदी सी, बट ऑलमोस्ट तो मोर्निंग ही करदा सी मैं। ते उस तो बाद करिया के रात नूं बाबा लेट हो जांदा सी, जिवें मेरी 7 बजे छुट्टी हुंदी सी, करे आंदे आंदे ही 9 बज जांदे सीगे। हुण बंदा थक्या हारा आया है, दिल जा नहीं करदा सी वी आटा गुन लीए ते बना के रोटी खा लीए। जिदन मेरे दी नाइट शिफ्ट हुंदी सी उदन फिर सानू जुगाड़ लाना पैंदा सी, क्योंकि सब्जी तां बनदी नहीं सी ते आटा मैं गुन लैंदा हुंदा सी। ते असीं बनांदे सी मैगी, असीं मैगी नाल दो दो फुलके खा के गुजारा करके सो जांदे सी। वीरा ड्यूटी चला जांदा सी ते मेरी बलैरो पलट जांदी सी। सवेरे फिर उठदे सी ते वीरा थल्ले दुध लै के आंदा सी अंधेरी, ते वीरा तां करदा सी आराम ते मैं जाना हुंदा सी ड्यूटी ते। ते मैं सवेरे सवेरे उठदा सी ते रोटी बनांदा सीगा, ते वीरे नूं पुछ लैंदा सी जे उहनां ने खाणी आ तां बना दिंदा सी या बना के रख दिंदा सी, आपे जदों उठणगे तो उठ के खा लैणगे। भाई मैं आटा गुन्ना चंगी तरह सेकिया, पूरी तरह सेकिया, रोटी बनानी भी सेकिया, इत्थों तक कि आलू वाले परौंठे भी सेके असीं, क्योंकि कल्ले रहिंदे सीगे। भाई एक तां भाई तुसीं पहलां आलू वाले परौंठे वेखो किवें बणे ने। ते उस तों बाद भाई की होया, साडा सीगा 4th फ्लोर, एक तां इन्नी गर्मी हुंदी सी, उधरों रूम छोटा सीगा, तो उधरों हवा आती नहीं सी, उधरों सिर्फ सीगा छत वाला पखा। अके दसदा सी की करते सी, ते छत वाले पखे नाल गुजारा हुंदा नहीं सी, ते मच्छर भी बड़े सी,
ਸਾਨੂੰ ਉਲਟਾ ਸੋਣਾ ਪੈਂਦਾ ਸੀ, ਉਲਟਾ ਸੋਣਾ ਪੈਂਦਾ ਸੀ, ਬਾਲਕੋਨੀ 'ਚ ਸੋਣਾ ਪੈਂਦਾ ਸੀ। ਬਟ ਗਰਮੀਆਂ ਵਾਹਵਾ ਸੀ ਨਾ, ਇਸ ਕਰਕੇ ਕੀ ਕਰਦੇ, ਕੋਈ ਤਾਂ ਕਾਰਵਾਈ ਪਾਣੀ ਪੈਣੀ ਸੀ। ਫਿਰ ਅਸੀਂ ਔਖੇ ਸੌਖੇ ਹੋ ਕੇ ਵਾਹਵਾ ਉੱਥੇ ਟਾਈਮ ਕੱਟ ਲਿਆ ਅਤੇ ਸਾਡੀ ਜੋਬ ਚੇਂਜ ਹੋ ਗਈ ਦੋਵਾਂ ਦੀ। ਵੀਰੇ ਦੀ ਵੀ ਲੋਕੇਸ਼ਨ ਚੇਂਜ ਹੋ ਗਈ, ਮੇਰੀ ਵੀ ਲੋਕੇਸ਼ਨ ਚੇਂਜ ਹੋ ਗਈ। ਅਤੇ ਅਸੀਂ ਵੀਰੇ ਦੀ ਮੰਗਣੀ ਤਾਂ ਉੱਧਰ ਗੁੜਗਾਓਂ ਸਾਈਡ ਜਦੋਂ ਹੈਗੀ ਸੀ ਉਦੋਂ ਹੀ ਕਰਨੀ ਸੀ। ਅਤੇ ਉਸ ਤੋਂ ਬਾਅਦ ਫਿਰ ਅਸੀਂ ਸ਼ਿਫਟ ਹੋ ਗਏ ਤਿਲਕ ਨਗਰ ਸ਼ਿਫਟ ਹੋ ਗਿਆ ਸੀ। ਅਤੇ ਤਿਲਕ ਨਗਰ ਸ਼ਿਫਟ ਹੋਣ ਤੋਂ ਬਾਅਦ ਮੇਰੀ ਜੋਬ ਸੀਗੀ ਬਸੰਤ ਕੁੰਜ, ਦਿੱਲੀ ਵਾਲੇ ਜਾਣਦੇ ਹੋਣਗੇ। ਅਤੇ ਵੀਰੇ ਦੀ ਲਾਗੇ ਸੀਗੀ ਇੱਥੇ ਪੈਸਿਫਿਕ ਮੋਲ, ਤੁਸੀਂ ਕੱਲ੍ਹ ਵਾਲੀ ਵੀਡੀਓ 'ਚ ਮੋਲ ਵੇਖਿਆ ਹੋਊਗਾ, ਉਹ ਮੋਲ 'ਚ ਵੀਰੇ ਦੀ ਜੋਬ ਸੀਗੀ। ਅਤੇ ਮੈਨੂੰ ਦੂਰ ਪੈਂਦਾ ਸੀ, ਵੀਰੇ ਨੂੰ ਨੇੜੇ ਪੈਂਦਾ ਸੀ, ਇੱਦਾਂ ਗੱਡੀ ਚੱਲਦੀ ਰਹੀ। ਇੱਥੇ ਵੀ ਅਸੀਂ ਦੋਵੇਂ ਭਰਾ ਇਕੱਲੇ, ਆਪ ਹੀ ਰੋਟੀ ਬਣਾਉਣੀ ਹੈ ਅਤੇ ਆਪ ਹੀ ਖਾਣੀ ਹੈ, ਕੰਮ ਸਾਡਾ ਆਲਸੀਆਂ ਵਾਲਾ। ਅਸੀਂ ਤਾਂ ਬਈ ਸੁੱਕਾ ਕੰਮ ਚਲਾਉਂਦੇ ਸੀ, ਜੇ ਰੋਟੀ ਨਹੀਂ ਬਣੀ ਰਾਤ ਨੂੰ ਮੈਗੀ ਲਿਆਓ ਬਣਾ ਕੇ ਖਾ ਕੇ ਸੋ ਲਓ। ਸਵੇਰੇ ਉੱਠੋ, ਦੁੱਧ ਪਿਆ ਹੁੰਦਾ ਸੀ ਤਾਂ ਠੀਕ ਹੈ, ਨਹੀਂ ਪਿਆ ਹੁੰਦਾ ਸੀ ਚੱਕੋ ਬੈਗ ਅਤੇ ਚੱਲੋ ਡਿਊਟੀ 'ਤੇ। ਬਸ ਇੱਦਾਂ ਹੀ ਸਾਡੀ ਲਾਈਫ ਚਲਦੀ ਗਈ। ਅਤੇ ਬਈ ਵਿੱਚੋਂ ਮੈਨੂੰ ਪੂਸਵਾਰ ਹੋਇਆ, ਮੋਟਾ ਹੋ ਗਿਆ, ਫਿਰ ਡਾਊਨ ਹੋ ਗਿਆ। ਮੈਂ ਕਿੱਥੇ ਮੋਟਾ ਹੋ ਜਾਂਦਾ, ਪਹਿਲਾਂ ਰੋਟੀ ਤਾਂ ਤੈਨੂੰ ਟਾਈਮ 'ਤੇ ਮਿਲਦੀ ਨਹੀਂ, ਮੋਟਾ ਕਿੱਥੋਂ ਹੋ ਰਿਹਾ ਤੂੰ, ਉਹ ਹੁਣ ਵੀ ਨਹੀਂ ਮੈਂ ਮੋਟਾ ਹੈਗਾ। ਅਤੇ ਉਹ ਬਈ ਫਿਰ 2019 ਆ ਗਿਆ, 2019 'ਚ ਵੀਰੇ ਦੀ ਮੈਰਿਜ ਹੋ ਗਈ ਦਸੰਬਰ ਮਹੀਨੇ 'ਚ। ਅਤੇ ਅਸੀਂ ਲੈ ਲਿਆ 2 ਰੂਮ ਵਾਲਾ ਮਕਾਨ, ਅਤੇ ਉਹ ਸੀਗਾ ਪਾਪੀ ਦੇ ਘਰ ਦੀ ਥੋੜ੍ਹੀ ਦੂਰ ਜਾ ਕੇ। ਫੋਟੋ ਵਿਖਾਓ, ਹੁਣ ਫੋਟੋ ਹੀ ਵਿਖਾਉਣਾ ਤੁਹਾਨੂੰ, ਅਸੀਂ ਵਿਆਹ ਤੋਂ ਬਾਅਦ ਕਿੱਧਰ ਸ਼ਿਫਟ ਹੋਏ ਸੀਗੇ। ਆਹ ਪਹਿਲਾਂ ਫੋਟੋਆਂ ਵਿਖਾਉਣਾ, ਆਹ ਫੋਟੋਆਂ ਸੀਗੀਆਂ, ਅਤੇ ਆਹ ਘਰ ਸੀ ਜਿਹੜਾ ਅਸੀਂ ਵਿਆਹ ਤੋਂ ਬਾਅਦ ਲਿੱਤਾ ਸੀਗਾ। ਉਸ ਤੋਂ ਬਾਅਦ ਦੱਸਦਾ ਅਸੀਂ ਕੀ ਕੀਤਾ। ਵੀਰੇ ਦਾ ਵਿਆਹ ਹੋਇਆ ਸੀ ਦਸੰਬਰ 'ਚ, ਅਤੇ ਮਾਰਚ 'ਚ ਲੱਗ ਗਿਆ ਲੋਕਡਾਊਨ। ਇਹੋ ਜਿਹਾ ਲੋਕਡਾਊਨ ਲੱਗਿਆ ਕਿ ਲੈ ਦੇ ਕੇ ਬਹਿ ਗਿਆ ਕੰਜਰ ਦਾ। ਉਸ ਤੋਂ ਬਾਅਦ ਬਈ ਅਸੀਂ ਘਰੇ ਸਾਰੇ, ਵੀਰਾ ਵੀ ਘਰੇ, ਮੈਂ ਵੀ ਘਰੇ, ਪਾਪੀ ਤਾਂ ਵੈਸੇ ਘਰੇ ਸੀਗੇ। ਅਤੇ ਬਈ ਚਲਦੇ ਗਏ, ਟਾਈਮ ਕੱਟ ਲਿਆ, ਜੂਨ ਵੀ ਆ ਗਿਆ, ਜੂਨ ਵੀ ਨਿਕਲ ਗਿਆ। ਅਤੇ ਉੱਧਰੋਂ ਹੋਣ ਵਾਲਾ ਸੀਗਾ ਸਾਡੇ ਘਰੇ ਨਿਆਣਾ ਰਹਿਮਤ ਸਾਡਾ, ਅਤੇ ਜੁਲਾਈ 'ਚ ਹੋਇਆ ਉਹ। ਅਤੇ ਉੱਧਰੋਂ ਲੋਕਡਾਊਨ, ਸਾਨੂੰ ਸਮਝ ਨਾ ਆਵੇ, ਚਲੋ ਬਾਬੇ ਦੀ ਕਿਰਪਾ ਨਾਲ ਸਭ ਕੁਛ ਵਧੀਆ ਹੋ ਗਿਆ। ਅਤੇ ਉਸ ਤੋਂ ਬਾਅਦ ਫਿਰ ਅਸੀਂ ਉੱਥੇ ਰਹਿੰਦੇ ਰਹੇ, ਬਹੁਤ ਟਾਈਮ ਅਸੀਂ ਸਪੈਂਡ ਕੀਤਾ, ਰੋਟੀਆਂ ਵੀ ਬਣਾਈਆਂ ਸੀ ਉੱਥੇ, ਪੋਚੇ ਵੀ ਲਾਏ ਨੇ, ਚਾਦਰਾਂ ਵੀ ਵਿਛਾਈਆਂ ਨੇ, ਸਭ ਕੁਛ ਸੈੱਟ ਕੀਤਾ, ਕੱਪੜੇ ਵੀ ਧੋਤੇ ਨੇ ਪਰ ਮਸ਼ੀਨ 'ਚ, ਆਥਣਾ ਦੀ ਮਸ਼ੀਨ 'ਚ। ਅਤੇ ਵੀਰਾ ਵਾਹਵਾ ਕੰਮ ਕਰਦਾ ਸੀ ਉਹ ਘਰ 'ਚ, ਕਿਉਂਕਿ ਵਿਆਹ ਗਿਆ ਸੀ ਨਾ, ਕੀ ਕਰਦਾ ਫਿਰ, ਵਿਆਹ ਗਿਆ ਇਸ ਕਰਕੇ ਕੱਪੜੇ ਵਾਹਵਾ ਧੋਂਦਾ ਸੀ, ਉਹ ਕੰਮ ਕਾਰ ਵਾਹਵਾ ਕਰ ਲੈਂਦਾ ਸੀ। ਹੁਣ ਮੈਂ ਥੜਾ ਮਲੰਗ, ਮੈਨੂੰ ਫੋਨ ਤੋਂ ਵਿਹਲ ਨਹੀਂ ਸੀ, ਜਾਂ ਫੋਨ ਚਲਾ ਲਓ ਜਾਂ ਪਬਜੀ ਖੇਡ ਲਓ, ਬਾਕੀ ਰਹਿ ਗਈ ਯੂਟਿਊਬ ਜਾਂ ਪ੍ਰਾਈਮ ਵੀਡੀਓ, ਇਹਦੇ 'ਤੇ ਬਹਿ ਕੇ ਟਾਈਮ ਪਾਸ ਕਰਦਾ ਸੀ। ਵਾਈਫਾਈ ਲੱਗਿਆ ਸੀਗਾ, ਜਾਂ ਮੈਂ ਇੱਕ ਲਿੱਤੀ ਸੀ ਗਿਟਾਰ ਲੋਕਡਾਊਨ ਲੱਗਣ ਤੋਂ ਪਹਿਲਾਂ, ਉਹਦੇ 'ਤੇ ਮੈਂ ਸਵੇਰ ਦੇ 4 ਵਜਾ ਦਿੰਦਾ ਸੀ, ਕਿਉਂਕਿ ਸਵੇਰੇ ਤਾਂ ਛੁੱਟੀ ਹੈ, ਡਿਊਟੀ 'ਤੇ ਤਾਂ ਜਾਣਾ ਨਹੀਂ, ਲੋਕਡਾਊਨ ਚੱਲਦਾ ਪਿਆ। ਮੈਂ ਗਿਟਾਰ ਨੂੰ 4-4 ਵਜੇ ਤੱਕ ਚਲਾਉਂਦਾ ਸੀ, ਭਾਵੇਂ ਮੈਨੂੰ ਅਜੇ ਤੱਕ ਚਲਾਉਣੀ ਨਹੀਂ ਆਈ ਸਹੀ ਤਰ੍ਹਾਂ, ਪਰ ਮੈਂ 4 ਵਜੇ ਤੱਕ ਮੱਥਾ ਮਾਰਦਾ ਸੀ ਉਹਦੇ 'ਤੇ, ਕਿਵੇਂ ਨਾ ਕਿਵੇਂ ਕਰਕੇ ਮੈਂ ਲੱਗਿਆ ਰਹਿੰਦਾ ਸੀ। ਪਰ ਹੌਲੀ ਹੌਲੀ ਵਜਾਉਣੀ ਪੈਂਦੀ ਸੀ, ਕਿਉਂਕਿ ਉਹ ਤਾਂ ਸੁੱਤੇ ਹੁੰਦੇ ਸੀ, ਮੈਂ ਇਕੱਲਾ ਹੀ ਪੈ ਉੱਲੂ ਹੈਗਾ ਸੀ, ਜਾਗਦਾ ਰਹਿੰਦਾ ਸੀ ਰਾਤ ਨੂੰ। ਉਸ ਤੋਂ ਬਾਅਦ ਦੱਸਦਾ ਮੈਂ ਕੀ ਕਰਦਾ ਹੁੰਦਾ ਸੀ, ਅਤੇ ਪੂਰੀ ਰਾਤ ਮੈਂ ਕੁੱਤੇ ਕੰਮ ਕਰਦਾ ਸੀ, ਕਦੇ ਫੋਨ ਚਲਾ ਲਿਆ, ਕਦੇ ਪਬਜੀ ਖੇਡ ਲਈ, ਰਾਤ ਨੂੰ 3-3 ਵਜੇ ਪਬਜੀ ਚੱਲਦੀ ਸੀ ਕਦੇ ਕਦੇ ਤਾਂ, ਜਾਂ ਗਿਟਾਰ ਚੱਲਦਾ ਸੀ। ਇੱਦਾਂ ਕਰਦੇ ਕਰਦੇ ਪੂਰਾ ਲੋਕਡਾਊਨ ਕੱਢਿਆ ਸੀ ਜੁਲਾਈ ਤੱਕ, ਅਤੇ ਮੈਂ ਮਈ 'ਚ ਮੈਂ ਵਾਪਸ ਚਲਾ ਗਿਆ ਸੀ ਪੰਜਾਬ, ਕੋਈ ਯਾਰ ਦੋਸਤ ਆਇਆ ਸੀ ਦਿੱਲੀ 'ਚ, ਉਹਦੇ ਨਾਲ ਮੈਂ ਗੱਡੀ 'ਤੇ ਵਾਪਸ ਗਿਆ ਸੀ। ਉਸ ਤੋਂ ਬਾਅਦ ਫਿਰ ਵਾਪਸ ਆ ਗਿਆ, ਸਟੋਰ ਖੋਲ੍ਹ ਕੇ ਫਿਰ ਡਿਊਟੀ ਉਵੇਂ ਸਟਾਰਟ ਹੋ ਗਈਆਂ, ਸਭ ਕੁਛ ਸ਼ੁਰੂ ਹੋ ਗਿਆ।
ਐਵੇਂ ਕਰਦੇ ਕਰਦੇ ਸਾਡੀ ਸਿੰਗਲ ਲਾਈਫ ਵੀ ਐਵੇਂ ਨਕਲੀ ਚਿਹਰਾ ਨਿਕਲ ਗਈ ਅਤੇ ਵਿਆਹ ਤੋਂ ਬਾਅਦ ਵੀ ਹੁਣ ਚੱਲਦੀ ਪਈ ਹੈ ਅਤੇ ਹੁਣ ਮੈਂ ਕੱਲ੍ਹ ਹੀ ਇੱਥੇ ਆਇਆ ਦਿੱਲੀ ਅਤੇ ਭਾਬੀ ਹਰੀ ਤਾਂ ਹਾਲੇ ਪੰਜਾਬ ਹੀ ਨੇ ਵੇਖੋ ਹੁਣ ਉਹ ਕਦੋਂ ਆਉਂਦੇ ਨੇ ਫਿਰ ਉਵੇਂ ਰੂਟੀਨ ਚੱਲੇਗਾ ਹੁਣ ਤਾਂ ਖੁਦ ਨੂੰ ਝਾੜੂ ਪੋਚੇ ਲਾਉਣੇ ਪੈਣੇ ਨੇ ਕੱਲ੍ਹ ਵੀ ਸਾਰੀ ਸਫਾਈ ਕੀਤੀ ਟਕਾ ਕੇ ਲੱਸੀ ਹੋ ਗਈ ਰਾਤੀ ਪਤਾ ਨਹੀਂ ਲੱਗਿਆ ਕਿੱਥੇ ਸੁੱਤਾ ਪਿਆ ਅਤੇ ਅੱਜ ਹੁਣ ਫਿਰ ਉਹੀ ਰੂਟੀਨ ਚੱਲੂਗਾ ਝਾੜੂ ਲਾ ਲਓ ਪੋਚਾ ਲਾ ਲਓ ਫਿਰ ਬਣਾਵਾਂਗੇ ਆਪਾਂ ਚਾਹ ਫਿਰ ਪੀਵਾਂਗੇ ਉਸ ਤੋਂ ਬਾਅਦ ਵੇਖਦੇ ਹਾਂ ਆਪਾਂ ਕੀ ਕਰਨਾ ਬਈ ਜਿਹੜੇ ਕਹਿੰਦੇ ਨੇ ਨਾ ਬਈ ਦਿੱਲੀ ਰਹਿੰਦੇ ਨੇ ਮੋਟੀ ਕਮਾਈ ਕਮਾਉਂਦੇ ਨੇ ਉਹ ਕੰਜਰ ਜੋ ਦਿੱਲੀ ਚ ਆਓ ਤਾਂ ਸਹੀ ਪਤਾ ਤਾਂ ਫਿਰ ਲੱਗੂਗਾ ਜਦੋਂ ਗੁੰਨੇ ਪਏ ਨਾ ਆਟੇ ਨਹੀਂ ਕਰਕੇ ਅਤੇ ਰੋਟੀਆਂ ਐਵੇਂ ਕਰਕੇ ਵੇਲਣੀਆਂ ਪਈਆਂ ਪਤਾ ਫਿਰ ਲੱਗੂਗਾ ਜਦੋਂ ਮਾਰਨੇ ਪਏ ਨਾ ਝਾੜੂ ਸਵੇਰੇ ਪਹੁੰਚੇ ਅਤੇ 9 ਘੰਟੇ ਦੀ ਡਿਊਟੀ ਕਰਕੇ ਅਤੇ ਕਰਿਆ ਕੇ ਬਣਾਉਣੀ ਪਈ ਰੋਟੀ ਪਤਾ ਫਿਰ ਲੱਗੂਗਾ ਬਈ ਦਿੱਲੀ 'ਚ ਰਹਿਣਾ ਸੌਖਾ ਹੈ ਕਿ ਔਖਾ ਹੈ ਅਸੀਂ ਤਾਂ ਚੱਲ ਜਿਗਰਾ ਕਰਕੇ ਰਹਿ ਗਏ ਜਿਹੜੇ ਗੱਲਾਂ ਕਰਦੇ ਨੇ ਨਾ 2 ਦਿਨ ਨਹੀਂ ਕੱਟੇ ਜਾਣੇ ਆ ਸੀਗੀ ਸਾਡੀ ਦਿੱਲੀ ਲਾਈਫ ਅਤੇ ਸਿੰਗਲ ਲਾਈਫ ਪਰ ਵਿਆਹ ਵਾਲੀ ਲਾਈਫ ਵੀ ਦੱਸ ਦਿੱਤੀ ਪਰ ਮੇਰਾ ਨਹੀਂ ਹੋਇਆ ਮੇਰੇ ਦੀ ਲਾਈਫ ਦੱਸੀ ਹੈ ਉਹਨਾਂ ਦਾ ਵਿਆਹ ਹੋਇਆ ਮੇਰਾ ਨਹੀਂ ਹੋਇਆ ਰੱਬ ਸੁੱਖ ਰੱਖੇ ਸਾਡਾ ਵੀ ਕੀ ਪਤਾ ਹੋ ਜੇ 3-4 ਸਾਲਾਂ ਤੱਕ ਹੋ ਜਾਏਗਾ ਹੋ ਹੀ ਜਾਣਾ ਉਹ ਤਾਂ ਦੇ ਹੀ ਦੇਣਗੇ ਕੋਈ ਕੁੜੀ ਤੇਰੀ ਬੰਦੇ ਨੂੰ ਪਰ ਮੈਂ ਮਾੜਾ ਤਾਂ ਨਹੀਂ ਕਰਨਾ ਠੀਕ ਹੈ ਜਿਵੇਂ ਵਿਆਹ ਵਧੀਆ ਬਾ ਕਿਸੇ ਦਾ ਮਾੜਾ ਕੀਤਾ ਨਹੀਂ ਤੇ ਨਾ ਕਰਨਾ ਅੱਜ ਕੱਲ੍ਹ ਕੁੜੀ ਦੇ ਘਰ ਤੇ ਪਤਾ ਕੀ ਜਾਂਦੇ ਆ ਕੁੜੀ ਦੇਣ ਤੋਂ ਪਹਿਲਾਂ ਮੁੰਡਾ ਖਾਂਦਾ ਪੀਂਦਾ ਨਾ ਹੋਵੇ ਕੋਈ ਨਸ਼ਾ ਨਾ ਕਰਦਾ ਹੋਵੇ ਫੈਮਲੀ ਉਹਦੀ ਵਧੀਆ ਹੋਵੇ ਅਤੇ ਕੁੜੀ ਦੀ ਫੀਲਿੰਗ ਨੂੰ ਸਮਝਣ ਵਾਲਾ ਹੋਵੇ ਅਤੇ ਵਧੀਆ ਕੰਮ ਕਾਰ ਲੱਗਿਆ ਹੋਵੇ ਵੀ ਹੁਣ ਇਹ ਵੀ ਨਹੀਂ ਕਿ ਮੁੰਡਾ 1,00,000 ਰੁਪਇਆ ਕਮਾਉਂਦਾ ਹੋਵੇ ਤਾਂ ਕੋਈ ਕੁੜੀ ਦੇਊਗਾ ਬਸ ਜੋਬ ਲੱਗਿਆ ਹੋਵੇ ਥੋੜ੍ਹੀ ਬਹੁਤ ਸੈਲਰੀ ਹੋਵੇ ਵੀ ਸਾਡੀ ਕੁੜੀ ਨੂੰ ਸਾਂਭ ਸਕੇ ਉਹਨੇ ਜੋਗੇ ਤਾਂ ਯਾਰ ਹੈਗੇ ਨੇ ਚਲੋ ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ ਆਹ ਵਲੋਗ ਵੀ ਕਰਦੇ ਹਾਂ ਸਮਾਪਤੀ ਜੇ ਤੁਹਾਨੂੰ ਆ ਸਿੰਗਲ ਲਾਈਫ ਅਤੇ ਦਿੱਲੀ ਲਾਈਫ ਵਧੀਆ ਲੱਗੀ ਹੋਵੇ ਨਾ ਥੋੜ੍ਹਾ ਬਹੁਤ ਮਾਇੰਡ 'ਚ ਡਾਊਟ ਹੋਵੇ ਤਾਂ ਮਾਰ ਜਾਓ ਗੇੜਾ ਦਿੱਲੀ 'ਚ ਲੱਗ ਜੂਗਾ ਪਤਾ ਚਲੋ ਇਹ ਤੁਹਾਨੂੰ ਦਿੱਲੀ ਲਾਈਫ ਅਤੇ ਸਿੰਗਲ ਲਾਈਫ ਵਧੀਆ ਲੱਗੀ ਹੋਵੇ ਨਾ ਲਾਈਕ ਕਮੈਂਟ ਅਤੇ ਸ਼ੇਅਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਨਾ ਤਾਂ ਉਹ ਵੀ ਕਰ ਲਿਓ ਅਤੇ ਘੰਟੀ ਲੱਗੀ ਹੁੰਦੀ ਸਾਈਡ 'ਤੇ ਉਹਨੂੰ ਵੀ ਉਂਗਲ ਮਾਰ ਲਿਆ ਸੁਣ ਗਿਆ ਮਿਲਦੇ ਹਾਂ।